Hi everybody, I am going to talk about the most talked about thing on Instagram. ਅੰਬਾਨੀਆਂ ਦਾ ਵਿਆਹ ਇੰਸਟਾਗ੍ਰਾਮ ਨੂੰ ਗੋਡੇ ਗੋਡੇ ਚਾਹ ਮਤਲਬ ਇੰਸਟਾਗ੍ਰਾਮ 'ਤੇ ਇੰਨੀਆਂ ਕੁ ਜ਼ਿਆਦਾ ਪੋਸਟ ਦੇਖ ਲਈਆਂ ਨੇ ਮੈਂ ਅੰਬਾਨੀਜ਼ ਦੀਆਂ ਕਿ ਹੁਣ ਮੈਨੂੰ ਲੱਗਾ ਕਿ ਫਾਈਨਲੀ ਮੈਂ ਇਸ ਟੌਪਿਕ ਦੇ ਉੱਤੇ ਵੀਡੀਓ ਬਣਾਵਾਂ ਕਿਉਂਕਿ ਮੈਂ ਹੀ ਰਹਿ ਗਈ ਹਾਂ ਸ਼ਾਇਦ ਵੀਡੀਓ ਬਣਾਉਣ ਵਾਲੀ ਕਿਉਂਕਿ ਸਾਰੀ ਦੁਨੀਆ ਨੇ ਅੰਬਾਨੀ ਵੈਡਿੰਗ ਦੇ ਉੱਤੇ ਵੀਡੀਓ ਬਣਾਤੀ ਆ ਬਟ ਮੈਂ ਅੱਜ ਕੁਛ ਜ਼ਰੂਰੀ ਗੱਲਾਂ ਜਿਹੜੀਆਂ ਮੈਂ ਕਰਨਾ ਚਾਹੁੰਦੀ ਹਾਂ ਮੈਨੂੰ ਬਹੁਤ ਇੰਸਪੀਰੇਸ਼ਨ ਮਿਲੀ ਹੈ ਇਸ ਵੀਡੀਓ ਤੋਂ ਜਿੰਨੀਆਂ ਵੀ ਮੈਂ ਵੀਡੀਓਜ਼ ਦੇਖੀਆਂ ਇੰਸਟਾਗ੍ਰਾਮ ਦੇ ਉੱਤੇ ਅੰਬਾਨੀਜ਼ ਦੇ ਨਾਲ ਰਿਲੇਟਡ ਜੋ ਕਿ ਮੈਂ ਅੱਜ ਤੁਹਾਡੇ ਨਾਲ ਡਿਸਕਸ ਕਰਾਂਗੀ ਸੋ ਇਸ ਵੀਡੀਓ ਨੂੰ ਦੇਖਦੇ ਰਹੋ ਪਲੱਸ ਅਗਰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਮੇਰੇ ਚੈਨਲ ਨੂੰ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਐਂਡ ਜਿਨ੍ਹਾਂ ਲੋਕਾਂ ਨੂੰ ਵੀ ਤੁਸੀਂ ਚਾਹੁੰਦੇ ਹੋ ਕਿ ਉਹ ਵੀ ਸਬਸਕ੍ਰਾਈਬ ਕਰਨ ਮੇਰੇ ਚੈਨਲ ਨੂੰ ਸੋ ਮਤਲਬ ਲੋਕਾਂ ਤੋਂ ਵੀ ਕਰਾਓ ਸੋ ਯਾ ਜਿਵੇਂ ਕਿ ਸਾਰਿਆਂ ਨੂੰ ਪਤਾ ਆ ਕਿ ਅੰਬਾਨੀਜ਼ ਜਿਹੜੇ ਹੈਗੇ ਨੇ ਏਸ਼ੀਆ ਦੇ ਮੋਸਟ ਰਿਚੈਸਟ ਫੈਮਲੀਜ਼ ਦੇ ਵਿੱਚੋਂ ਨੇ ਓਕੇ ਐਂਡ ਦ ਬੈਸਟ ਥਿੰਗ ਅਬਾਊਟ ਅੰਬਾਨੀਜ਼ ਇਜ਼ ਕਿ ਉਹ ਇੰਡੀਆ ਦੀ ਉਸ 1% ਬ੍ਰੈਕਟ ਦੇ ਵਿੱਚ ਆਉਂਦੇ ਆ ਕਿ ਜੇ ਉਹ ਚਾਹੁਣ ਤਾਂ ਉਹ ਪੂਰਾ ਸ਼ਹਿਰ ਵੀ ਖਰੀਦ ਸਕਦੇ ਨੇ ਬਟ ਵਾਈ ਵੁੱਡ ਦੇ ਡੂ ਦੈਟ ਓਬਵੀਅਸਲੀ ਦੇ ਹੈਵ ਸੋ ਮੈਨੀ ਅਦਰ ਥਿੰਗਸ ਟੂ ਡੂ ਆਫ ਕੋਰਸ ਐਂਡ ਬੈਸਟ ਪਾਰਟ ਜੋ ਕਿ ਮੈਨੂੰ ਵੈਡਿੰਗ ਦਾ ਲੱਗਾ ਕਿ ਉਹਨਾਂ ਨੇ ਆਪਦੀ ਵੈਡਿੰਗ ਦੇ ਉੱਤੇ ਨਾ ਸਭ ਤੋਂ ਟੌਪ ਮੋਸਟ ਐਕਟਰਸ ਟੌਪ ਮੋਸਟ ਐਂਟਰਪ੍ਰੇਨਿਓਰਸ ਟੌਪ ਮੋਸਟ ਮਤਲਬ ਦੁਨੀਆ ਦੇ ਵਿੱਚ ਜੋ ਵੀ ਟੌਪ ਮੋਸਟ ਐਂਟਰਪ੍ਰੇਨਿਓਰ CEO ਕੁਛ ਵੀ ਹੋਣਗੇ ਨਾ ਉਹ ਸਾਰੇ ਉਹਨਾਂ ਨੇ ਆਪਦੇ ਵਿਆਹ 'ਤੇ ਬੁਲਾਏ ਹੋਏ ਸੀਗੇ ਵਿਚ ਇਜ਼ ਦ ਗ੍ਰੇਟੈਸਟ ਥਿੰਗ ਓਬਵੀਅਸਲੀ ਬਟ ਦ ਬੈਸਟ ਪਾਰਟ ਇਜ਼ ਕਿ ਉਹਨਾਂ ਨੇ ਇਹ ਚੀਜ਼ ਦੱਸੀ ਤੁਹਾਨੂੰ ਕਿ ਬਈ ਅਗਰ ਤੁਸੀਂ ਬੈਸਟ ਵਿੱਚ ਨਹੀਂ ਆਉਂਦੇ ਨਾ ਦੈਨ ਯੂ ਡੋਂਟ ਰੀਲੀ ਹੈਵ ਅ ਸਟੈਂਡਰਡ ਆਈ ਮੀਨ ਲਾਈਕ if you don't have money or you don't have fame or मतलब I mean चलो let's say कि ਤੁਹਾਡੇ ਕੋਲ ਪੈਸਾ ਵੀ ਨਹੀਂ ਆ ਫੇਮ ਵੀ ਨਹੀਂ ਆ ਕੁਛ ਵੀ ਨਹੀਂ ਆ ਹੈ ਨਾ ਬਟ ਸਟਿਲ ਤੁਹਾਨੂੰ ਆਪਦੀ ਜੋ ਵੀ ਚੀਜ਼ ਕਰਦੇ ਆ ਜੋ ਵੀ ਤੁਹਾਡਾ ਕੰਮ ਕਰਦੇ ਪਏ ਹੋ ਉਹਦੇ ਵਿੱਚ ਤੁਹਾਨੂੰ ਬੈਸਟ ਹੋਣਾ ਚਾਹੀਦਾ ਹੈ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਲਾਈਫ ਵਿੱਚ ਸਭ ਤੋਂ ਬੈਸਟ ਓਪਰਚੁਨਿਟੀਜ਼ ਮਿਲ ਇਹ ਚੀਜ਼ ਦੀ ਮੈਨੂੰ ਇੰਸਪੀਰੇਸ਼ਨ ਬਹੁਤ ਜ਼ਿਆਦਾ ਮਿਲੀ ਐਂਡ ਸੈਕਿੰਡ ਥਿੰਗ ਇਜ਼ ਕਿ ਉੱਥੇ ਨਾ ਖਾਨਸ ਦੀ ਬਹੁਤ ਜ਼ਿਆਦਾ ਮੀਮਸ ਵਾਇਰਲ ਹੋ ਰਹੇ ਸੀਗੇ ਕਿ ਤਿੰਨਾਂ ਖਾਨਸ ਨੂੰ ਇਹਨਾਂ ਨੇ ਇਕੱਠੇ ਕਰ ਦਿੱਤਾ ਐਵੇਂ ਹੋ ਗਿਆ ਉਵੇਂ ਹੋ ਗਿਆ ਵਿਚ ਇਜ਼ ਗ੍ਰੇਟ ਕਿ ਚਲੋ ਤਿੰਨੇ ਖਾਨ ਜਿਹੜੇ ਹੈਗੇ ਨੇ ਇਕੱਠੇ ਆਏ ਨੇ ਇੱਕ ਜਗ੍ਹਾ ਦੇ ਉੱਤੇ ਬਟ ਆਲਸੋ ਉਹਨਾਂ ਵਿੱਚੋਂ ਮੈਂ ਇੱਕ ਖਾਨ ਜਿਹੜੇ ਕਿ ਮਿਸਟਰ ਸ਼ਾਹਰੁਖ ਖਾਨ ਨੇ ਆਈ ਰੀਅਲੀ ਲਾਈਕ ਹਿਮ ਫॉर ਵਟ ਐਵਰ ਹੀ ਡਜ਼ ਕਿ ਲਾਈਫ ਵਿੱਚ ਇੱਕ ਹੰਬਲ ਬਿਗਿਨਿੰਗ ਤੋਂ ਸ਼ੁਰੂ ਕੀਤਾ ਸੀਗਾ ਮਤਲਬ ਸ਼ੁਰੂਆਤੀ ਟਾਈਮ ਦੇ ਵਿੱਚ ਉਹ ਐਵੇਂ ਦੀ ਇੱਕ ਫੈਮਿਲੀ ਤੋਂ ਆਉਂਦੇ ਨੇ ਜਿਨ੍ਹਾਂ ਦਾ ਕੋਈ ਬੈਕਗਰਾਊਂਡ ਇੰਨਾ ਰਿਚ ਨਹੀਂ ਹੈ ਦੇਰ ਆਰ ਸੋ ਮੈਨੀ ਥਿੰਗਸ ਰਾਈਟ ਇਨਵੋਲਵ ਟੂ ਹਿਸ ਫੈਮਿਲੀ ਬਟ that man actually grew up Shah Rukh Khan he is the Shah Rukh Khan I mean Shah Rukh Khan ਉਹ ਪਰਸਨ ਹੈ ਜਿਹਨੂੰ ਇੰਟਰਨੈਸ਼ਨਲੀ ਤੁਸੀਂ ਕਿਸੇ ਵੀ ਯੂਰੋਪੀਅਨ ਕੰਟਰੀ ਦੇ ਵਿੱਚ ਚਲ ਜਾਓ ਕਿਤੇ ਮਰਜ਼ੀ ਚਲ ਜਾਓ ਮਤਲਬ ਸ਼ਾਹ ਰੁਖ ਖਾਨ ਨੂੰ ਕੌਣ ਨਹੀਂ ਜਾਣਦਾ ਹੁੰਦਾ ਉਸ ਜਗ੍ਹਾ ਦੇ ਉੱਤੇ ਸੋ ਉਸ ਬੰਦੇ ਦੀ ਇੰਨੀ ਕੁ ਜ਼ਿਆਦਾ ਇੰਸਪੀਰੇਸ਼ਨਲ ਸਟੋਰੀ ਆ ਨਾ ਕਿ ਆਈ ਥਿੰਕ ਤੁਸੀਂ ਫਿਰ ਉਹ ਤੋਂ ਸਿੱਖ ਸਕਦੇ ਹੋ ਕਿ ਯਾਰ ਐਕਚੁਅਲੀ ਆਪਾਂ ਲਾਈਫ ਦੇ ਵਿੱਚ ਅਚੀਵ ਕਰ ਸਕਦੇ ਹਾਂ ਜੋ ਵੀ ਅਸੀਂ ਕਰਨਾ ਚਾਹੁੰਦੇ ਹਾਂ ਅਚੀਵ ਸੋ ਮੈਨੂੰ ਤਾਂ ਦੇਖ ਕੇ ਬਹੁਤ ਵਧੀਆ ਲੱਗਾ ਕਿ ਯਾਰ ਉਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤਾ ਐਟਲੀਸਟ ਉਹਨਾਂ ਨੇ ਦੱਸਿਆ ਕਿ ਤੁਸੀਂ ਅਗਰ ਬੈਸਟ ਹੋਵੋਗੇ ਬੈਸਟ ਉੱਥੇ ਡਿਜ਼ਾਈਨਰ ਹੋਣਗੇ ਬੈਸਟ ਸਟਾਈਲਿਸਟ ਹੋਣਗੇ ਮਤਲਬ ਸਭ ਤੋਂ ਬੈਸਟ ਵਾਲੇ ਪੀਪਲ ਹੀ ਹੋਣਗੇ ਨਾ ਓਬਵੀਅਸਲੀ ਰਿਚੈਸਟ ਮੈਨ ਦੀ ਵੀ ਜਾਂ ਤਾਂ ਤੁਸੀਂ ਬਹੁਤ ਫੇਮਸ ਹੋ ਜਾਂ ਫਿਰ ਤੁਹਾਡੇ ਕੋਲ ਬਹੁਤ ਪੈਸੇ ਨੇ ਜਾਂ ਫਿਰ ਯੂ ਆਰ ਬੈਸਟ ਪਲੇਅਰ ਬੈਸਟ ਸਪੋਰਟਸਮੈਨ whoever you are right so yeah they just inspired you to be the best inspired me to be the best so yeah I'll try to be the best and you guys also try to be the best so I guess I would say that reels ਦੇਖ ਕੇ ਸਿਰਫ jealousy ਨਹੀਂ feel ਹੋਣਾ ਹੁੰਦਾ ਵੀ ਯਾਰ ਸਾਡੇ ਕੋਲ ਇਹ ਚੀਜ਼ ਕਿਉਂ ਨਹੀਂ ਆ ਸਾਡੇ ਕੋਲ ਪੈਸੇ ਕਿਉਂ ਨਹੀਂ ਆ obviously everybody can earn money but also which is very important ki you can also feel inspired from it you can also feel that you should also do something like that and second thing is just feel good about what your life is and just try to be the best person and also subscribe my channel if you haven't and agar tusi Instagram te nahi kita ta Instagram te bhi mera same name te hi handle ya Prabjoban K and also I have another handle called Prab is this you can check it out as well so yeah thank you bye